ਦੋਸਤੋ, ਹੋਲੀ ਹੈਲਥ ਦੇ ਥਰੂ ਅਸੀਂ ਆਪ ਜੀ ਨੂੰ ਸਮੇਂ-ਸਮੇਂ ਦੇਸੀ, ਸਧਾਰਨ, ਆਸਾਨ ਤੇ ਸਸਤੇ ਨੁਸਖੇ ਦੱਸਦੇ ਰਹਿੰਦੇ ਹਾਂ, ਜਿਨ੍ਹਾਂ ਨੂੰ ਵਰਤ ਕੇ ਤੁਸੀਂ ਆਮ ਰੋਗਾਂ ਤੋਂ ਛੁਟਕਾਰਾ ਵੀ ਪਾ ਸਕਦੇ ਹੋ, ਬਲਕਿ ਪਰਹੇਜ਼ ਰੱਖਿਆਂ ਰੋਗਾਂ ਦੇ ਆਉਣ ਤੋਂ ਵੀ ਬਚਾਅ ਕਰ ਸਕਦੇ ਹੋ ਕਿ ਰੋਗ ਲੱਗੇ ਹੀ ਨਾ। ਆਮ ਕਾਮਨ ਜਿਨ੍ਹਾਂ ਰੋਗਾਂ ਨੂੰ ਆਦਮੀ ਫੇਸ ਕਰਦਾ ਹੈ, ਉਹਨਾਂ ਵਿੱਚੋਂ ਇੱਕ ਹੈ ਖਾਂਸੀ, ਰੇਸ਼ੇ ਦਾ ਹੋ ਜਾਣਾ, ਕਫ ਦਾ ਹੋ ਜਾਣਾ। ਕਫ ਨੂੰ ਆਯੁਰਵੈਦਿਕ ਵਿੱਚ ਵੀ ਇੱਕ ਦੋਸ਼ ਆਖਿਆ ਗਿਆ ਹੈ। 3 ਦੋਸ਼ ਸਰੀਰ ਵਿੱਚ ਮੰਨੇ ਗਏ ਹਨ: ਵਾਤ, ਪਿੱਤ ਅਤੇ ਕਫ। ਬੇਸ਼ੱਕ ਪ੍ਰਾਚੀਨ ਸਮੇਂ ਤੋਂ ਇਹਨਾਂ ਨੂੰ ਦੋਸ਼ ਆਖਿਆ ਜਾਂਦਾ ਹੈ, ਪਰ ਮੈਂ ਕਹਿਣਾ ਚਾਹੁੰਦਾ ਹਾਂ ਇਹ ਦੋਸ਼ ਨਹੀਂ। ਦੋਸ਼ ਦਾ ਮਤਲਬ ਤਾਂ ਐਬ ਹੁੰਦਾ ਹੈ। ਇਹ ਐਬ ਨਹੀਂ, ਇਹ ਸਰੀਰ ਦੀਆਂ ਜ਼ਰੂਰਤਾਂ ਨੇ। ਸਰੀਰ ਵਿੱਚ ਕਫ ਨਾ ਰਹੇ ਤਾਂ ਵੀ ਜੀਣਾ ਮੁਸ਼ਕਿਲ ਹੋ ਜਾਏਗਾ, ਵਾਤ ਨਾ ਰਹੇ ਨਾ ਜੀ ਸਕੋਗੇ, ਪਿੱਤ ਨਾ ਰਹੇ ਤਾਂ ਵੀ ਨਾ ਜੀ ਸਕੋਗੇ। ਹਾਂ, ਦੋਸ਼ ਬਣ ਜਾਂਦੇ ਨੇ ਉਸ ਵੇਲੇ ਜਿਸ ਵੇਲੇ ਇਹਨਾਂ ਦਾ ਬੈਲੈਂਸ ਖਰਾਬ ਹੋ ਜਾਂਦਾ ਹੈ। ਜ਼ਰੂਰਤ ਤੋਂ ਵੱਧ ਵਾਤ ਵੱਧ ਜਾਏ, ਪਿੱਤ ਵੱਧ ਜਾਏ, ਕਫ ਵੱਧ ਜਾਏ, ਕੋਈ ਵੀ ਵਧੇ, ਅਨਬੈਲੈਂਸਡ ਹੋਣ ਤੇ ਸਰੀਰ ਰੋਗੀ ਹੋ ਜਾਂਦਾ ਹੈ। ਤੋ ਅਸੀਂ ਕਫ ਦਾ ਬੈਲੈਂਸ ਵਿਗੜ ਜਾਣ ਤੇ ਬਹੁਤ ਵਾਰੀ ਦੇਖਦੇ ਹਾਂ ਖਾਂਸੀ ਦਾ ਰੋਗ ਲੱਗ ਜਾਂਦਾ ਹੈ। ਖਾਂਸੀ ਬੜੀ ਪਰੇਸ਼ਾਨ ਕਰਦੀ ਹੈ, ਬਲਕਿ ਕਥਨ ਤਾਂ ਇੱਥੋਂ ਤੱਕ ਹੈ: ਇਸ਼ਕ ਮੁਸ਼ਕ ਖਾਂਸੀ ਖੁਰਕ ਛਪਤ ਨਾ ਕਹੂੰ ਛੁਪਾਏ। ਜਿਉਂ-ਜਿਉਂ ਇਹਨੇ ਛੁਪਾਈ ਹੈ, ਤਿਉਂ-ਤਿਉਂ ਇਹ ਪ੍ਰਗਟਾਏ। ਜਿਵੇਂ-ਜਿਵੇਂ ਇਹਨੂੰ ਛੁਪਾਉਣ ਦੀ ਕੋਸ਼ਿਸ਼ ਕਰਦੇ ਹੋ, ਖਾਂਸੀ ਵਧੇਰੇ ਆਵੇਗੀ। 4 ਆਦਮੀਆਂ ਵਿੱਚ ਬਹਿਣਾ ਮੁਸ਼ਕਲ ਹੋ ਜਾਂਦਾ ਹੈ ਕਿ ਲੋਕ ਕੀ ਆਖਣਗੇ। ਪਰ ਬੜੇ ਆਸਾਨ ਤਰੀਕੇ, ਸਸਤੇ ਤਰੀਕੇ ਮੈਂ ਆਪ ਜੀ ਨੂੰ ਅੱਜ ਦੱਸਣੇ ਚਾਹੁੰਦਾ ਹਾਂ, ਜਿਨ੍ਹਾਂ ਨਾਲ ਖਾਂਸੀ ਦੇ ਰੋਗ ਨੂੰ ਤੁਸੀਂ ਘਰ ਬੈਠਿਆਂ ਆਸਾਨੀ ਨਾਲ ਠੀਕ ਕਰ ਸਕਦੇ ਹੋ, ਭਾਵੇਂ ਉਹ ਸੁੱਕੀ ਖਾਂਸੀ ਹੈ, ਭਾਵੇਂ ਬਲਗਮੀ ਖਾਂਸੀ ਹੈ। ਸਧਾਰਨ ਖਾਂਸੀ ਨੂੰ ਠੀਕ ਕਰਨ ਵਾਸਤੇ ਤੁਸੀਂ 1 ਚਮਚਾ ਸ਼ਹਿਦ ਦਾ ਲਓ, 1 ਚਮਚਾ ਅਦਰਕ ਦਾ ਤਾਜ਼ਾ ਰਸ ਕੱਢ ਲਓ, ਦੋਹਾਂ ਨੂੰ ਮਿਲਾ ਕੇ ਮਾਮੂਲੀ ਜਿਹਾ ਗਰਮ ਕਰ ਲਓ। ਸ਼ਹਿਦ ਨੂੰ ਕਦੀ ਵੀ ਵਧੇਰੇ ਗਰਮ ਨਹੀਂ ਹੋਣ ਦੇਈਦਾ, ਨਹੀਂ ਤਾਂ ਇਹ ਫਾਇਦੇ ਦੇ ਥਾਂ ਨੁਕਸਾਨ ਕਰਦਾ ਹੈ। ਮਾਮੂਲੀ ਜਿਹਾ ਗਰਮ ਕਰਕੇ ਇਹ 2 ਚਮਚਿਆਂ ਦਾ ਮਿਸ਼ਰਣ ਤੁਸੀਂ ਲੈ ਲਓ। ਦਿਨ ਵਿੱਚ 3 ਕੁ ਵਾਰੀ ਲਓਗੇ, ਪਹਿਲੇ ਦਿਨ ਹੀ ਪਤਾ ਲੱਗ ਜਾਏਗਾ ਕਿ ਖਾਂਸੀ ਨੂੰ ਆਰਾਮ ਆਉਣਾ ਸ਼ੁਰੂ ਹੋ ਗਿਆ ਹੈ, ਖਾਂਸੀ ਘਟ ਗਈ ਹੈ। 2-4 ਦਿਨ ਵਿੱਚ ਸਧਾਰਨ ਖਾਂਸੀ ਇਸੇ ਇਲਾਜ ਨਾਲ ਹੀ ਸਮਾਪਤ ਹੋ ਜਾਏਗੀ, ਹਟ ਜਾਏਗੀ। ਕੇਵਲ ਅਦਰਕ ਦਾ ਤਾਜ਼ਾ ਰਸ ਅਤੇ ਸ਼ਹਿਦ ਬਰਾਬਰ ਮਾਤਰਾ ਵਿੱਚ 1-1 ਚਮਚਾ ਮਿਲਾ ਕੇ ਮਾਮੂਲੀ ਜਿਹਾ ਗਰਮ ਕਰਕੇ ਲੈਣ ਨਾਲ ਦਿਨ ਵਿੱਚ 3 ਵਾਰੀ ਬਹੁਤ ਹੈ, ਅਵਲ ਤਾਂ 2 ਵਾਰੀ ਵੀ ਕੰਮ ਕਰੇਗਾ। ਦੂਸਰਾ ਇਲਾਜ, ਆਮ ਤੌਰ ਤੇ ਸਾਡੇ ਘਰਾਂ ਵਿੱਚ ਤੁਲਸੀ ਦਾ ਬੂਟਾ ਹੁੰਦਾ ਹੈ। ਤੁਲਸੀ ਦੇ 4 ਪੱਤੇ ਧੋ ਕੇ ਮੂੰਹ ਵਿੱਚ ਪਾ ਕੇ ਹੌਲੀ-ਹੌਲੀ ਦਬਾਓ, ਚਬਾਓ, ਉਹਨਾਂ ਦਾ ਰਸ ਹੌਲੀ-ਹੌਲੀ 1-1 ਬੂੰਦ ਅੰਦਰ ਜਾਵੇ ਤਾਂ ਖਾਂਸੀ ਦਾ ਜਿਹੜਾ ਦੌਰਾ ਵਧਿਆ ਹੋਇਆ ਹੋਵੇਗਾ ਉਹ ਉਸੇ ਵੇਲੇ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ। ਸਧਾਰਨ ਖਾਂਸੀ ਵਾਸਤੇ ਇੱਕ ਹੋਰ ਬੜਾ ਸੌਖਾ ਜਿਹਾ ਫਾਰਮੂਲਾ ਹੈ। ਖਸਖਸ ਅਸੀਂ ਆਮ ਘਰਾਂ ਵਿੱਚ ਰੱਖਦੇ ਹਾਂ। ਖਸਖਸ ਭੁੰਨ ਕੇ ਤੇ ਸੇਂਧਾ ਲੂਣ ਤੇ ਕਾਲੀ ਮਿਰਚ, ਇਹ 3 ਚੀਜ਼ਾਂ ਨੂੰ ਮਿਲਾ ਲੈਣਾ ਹੈ। ਸੇਂਧਾ ਲੂਣ ਉਤਨਾ ਕੁ ਪਾਉਣਾ ਹੈ ਜਿਤਨਾ ਕਿ ਟੇਸਟ ਆਪਣਾ ਦੇ ਸਕੇ, ਬਹੁਤ ਜ਼ਿਆਦਾ ਨਹੀਂ। ਉਨੀ ਹੀ ਕਾਲੀ ਮਿਰਚ ਤੇ ਭੁੰਨੀ ਹੋਈ ਖਸਖਸ ਜੋ ਹੈ ਉਹ ਵੱਧ ਮਾਤਰਾ ਵਿੱਚ ਵੀ ਹੋਵੇ, ਡਬਲ ਹੋਵੇ, ਕੋਈ ਹਰਜਾ ਨਹੀਂ। ਇਹ ਤਿੰਨਾਂ ਨੂੰ ਬਰੀਕ ਚੂਰਨ ਕਰਕੇ ਮਿਲਾ ਲੈਣਾ ਹੈ ਅਤੇ ਦਿਨ ਵਿੱਚ 2-3 ਵਾਰੀ
2-2 ਗ੍ਰਾਮ ਦੀ ਖੁਰਾਕ ਲੈਣੀ ਹੈ। ਉਸ ਤੋਂ ਬਾਅਦ ਗਰਮ ਪਾਣੀ ਪੀ ਲਓ। ਪਹਿਲੇ ਦਿਨ ਹੀ ਸ਼ਾਮ ਤੱਕ ਤੁਹਾਨੂੰ ਖਬਰ ਮਿਲ ਜਾਏਗੀ ਕਿ ਖਾਂਸੀ ਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਹੈ। ਜੇ ਸੁੱਕੀ ਖਾਂਸੀ ਹੈ, ਬਲਗਮ ਨਹੀਂ, ਤਾਂ ਇੱਕ ਹੋਰ ਵੀ ਬੜਾ ਸੌਖਾ ਸਸਤਾ ਇਲਾਜ ਹੈ, ਸਵਾਦਲਾ ਵੀ। ਮੈਂ ਕਹਾਂਗਾ ਸਵਾਦਲਾ ਵੀ। ਸਵਾਦ ਹੈ ਇਸ ਲਈ ਕਿ ਜੋ ਫਾਰਮੂਲਾ ਮੈਂ ਦੱਸਣ ਲੱਗਾ ਹਾਂ ਉਸ ਦਾ ਤੁਸੀਂ ਟੇਸਟ ਵੀ ਮਾਣੋਗੇ। ਅਗਰ ਸੁੱਕੀ ਖਾਂਸੀ ਹੈ, ਬਲਗਮੀ ਨਹੀਂ, ਰੇਸ਼ਾ ਨਹੀਂ ਆ ਰਿਹਾ, ਤਾਂ ਪਾਈਆ ਕਿ ਜਲੇਬੀਆਂ ਲੈ ਲਓ ਤੇ ਅੱਧਾ ਕਿਲੋ ਦੁੱਧ ਵਿੱਚ ਪਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਉਬਾਲੋ। ਜਦੋਂ ਬਿਲਕੁਲ ਮੁਲਾਇਮ ਹੋ ਜਾਵਣ ਤਾਂ ਉਹ ਜਲੇਬੀਆਂ ਖਾਓ, ਦੁੱਧ ਪੀ ਲਓ। ਜਲੇਬੀਆਂ ਦਾ ਸਵਾਦ ਵੀ ਲਓਗੇ, ਦੁੱਧ ਦਾ ਰਸ ਵੀ ਮਾਣੋਗੇ, ਉਸ ਦੀ ਤਾਕਤ ਵੀ ਲਓਗੇ, ਖਾਂਸੀ ਨੂੰ ਵੀ ਆਰਾਮ ਆਉਣਾ ਸ਼ੁਰੂ ਹੋ ਜਾਏਗਾ। ਇੱਕ ਹੁੰਦੀ ਹੈ ਰੇਸ਼ੇ ਵਾਲੀ ਖਾਂਸੀ, ਜਿਹਦੇ ਨਾਲ ਗਲੇ ਵਿੱਚ ਬਲਗਮ ਵੀ ਆਉਂਦੀ ਹੈ। ਬੜਾ ਸਧਾਰਨ ਜਿਹਾ ਇਲਾਜ ਹੈ ਇਸ ਦਾ। 1 ਗ੍ਰਾਮ ਮੁਲੱਠੀ ਦਾ ਚੂਰਨ ਸ਼ਹਿਦ ਦੇ ਚਮਚੇ 'ਚ ਮਿਲਾ ਕੇ ਚੱਟ ਲਓ। ਇਹ ਇੰਨੀ ਕਾਰਗਰ ਦਵਾਈ ਹੈ ਜਾਂ ਫਾਰਮੂਲਾ ਹੈ ਜਾਂ ਨੁਸਖਾ ਹੈ ਕਿ ਜਿਹੜੀ ਛਾਤੀ ਤੇ ਜੰਮੀ ਹੋਈ ਬਲਗਮ ਵੀ ਹੋਵੇਗੀ ਉਹ ਵੀ ਬਾਹਰ ਆ ਜਾਵੇਗੀ, ਉਹ ਵੀ ਘਟ ਜਾਏਗੀ ਤੇ ਹਟ ਜਾਵੇਗੀ। ਕਫ ਬੈਲੈਂਸ ਵਿੱਚ ਹੋ ਜਾਏਗਾ। ਫਿਰ ਮੈਂ ਦੁਹਰਾ ਦਿਆਂ, 1 ਗ੍ਰਾਮ ਮੁਲੱਠੀ ਬਾਰੀਕ ਪੀਸ ਕੇ ਸ਼ਹਿਦ ਦੇ ਚਮਚੇ 'ਚ ਮਿਲਾ ਕੇ ਦਿਨ ਵਿੱਚ 2 ਵਾਰੀ ਲਓ। 3 ਕੁ ਦਿਨ ਵਿੱਚ ਰੇਸ਼ਾ ਬਿਲਕੁਲ ਠੀਕ ਹੋ ਜਾਵੇਗਾ। ਦੂਜਾ ਨੁਕਤਾ ਇਹ ਵੀ ਹੈ ਕਿ 5 ਗ੍ਰਾਮ ਤੁਲਸੀ ਦੇ ਪੱਤਿਆਂ ਦਾ ਰਸ ਤੇ 5 ਛੋਟੀਆਂ ਇਲਾਇਚੀਆਂ ਦੇ ਬੀਜ ਕੱਢ ਕੇ ਉਹਨਾਂ ਦਾ ਪਾਊਡਰ ਬਣਾ ਕੇ ਸ਼ਹਿਦ ਮਿਲਾ ਕੇ ਚੱਟ ਲਓ, ਕਫ ਨਿਕਲ ਜਾਵੇਗੀ, ਰੇਸ਼ਾ ਖਤਮ ਹੋ ਜਾਏਗਾ। ਹੋਰ ਨੁਸਖਾ ਹੈ, ਉਹ ਵੀ ਬਹੁਤ ਆਸਾਨ ਹੈ ਕਿ ਮੁਨੱਕੇ ਰਾਤ ਨੂੰ ਪਾਣੀ ਵਿੱਚ ਭਿਉਂ ਦਿਓ, ਉਹ ਫੁੱਲ ਜਾਣਗੇ। ਜਦੋਂ ਭੁੱਖ ਲੱਗਣੀ ਹੈ ਅਗਲੇ ਦਿਨ, ਹੋਰ ਭੋਜਨ ਨਾ ਖਾਓ, ਕੇਵਲ 1-2 ਦਿਨ ਦੀ ਤਕਲੀਫ ਹੈ, ਉਹਨਾਂ ਮੁਨੱਕਿਆਂ ਨੂੰ ਹੀ ਖਾਣਾ ਹੈ। ਖਾਂਸੀ ਤਾਂ ਦੂਰ, ਦਮਾ ਵੀ ਠੀਕ ਹੋ ਜਾਵੇਗਾ। ਖਾਂਸੀ ਤਾਂ ਮਾਮੂਲੀ ਚੀਜ਼ ਹੈ, ਦਮੇ ਦਾ ਰੋਗ ਵੀ ਇਸ ਨਾਲ ਠੀਕ ਹੋ ਜਾਵੇਗਾ। ਪੁਰਾਣੀ ਖਾਂਸੀ ਹੋਵੇ ਤਾਂ ਇੱਕ ਸੌਖਾ ਜਿਹਾ ਇਲਾਜ ਮੈਂ ਦੱਸਦਾ ਹਾਂ। ਔਲੇ ਦਾ ਚੂਰਨ ਤੇ ਮਿਸ਼ਰੀ ਪੀਸੀ ਹੋਈ, ਇਹ ਬਰਾਬਰ ਮਾਤਰਾ ਵਿੱਚ ਮਿਲਾ ਲਓ। 1 ਚਮਚਾ ਔਲੇ ਦਾ ਚੂਰਨ, 1 ਚਮਚਾ ਮਿਸ਼ਰੀ ਦਾ ਚੂਰਨ ਮਿਲਾ ਕੇ ਤੇ ਇਹ ਖੁਰਾਕਾਂ ਤੁਸੀਂ ਇੱਕ ਖੁਰਾਕ ਦਿਨ ਵਿੱਚ 3 ਵਾਰੀ ਪਾਣੀ ਨਾਲ ਲੈਣੀ ਹੈ, ਖਾਂਸੀ ਹਟ ਜਾਵੇਗੀ। ਕਿਧਰੇ ਭਟਕਣ ਦੀ ਲੋੜ ਨਹੀਂ। ਖਾਂਸੀ ਦੇ ਇਹ ਸੌਖੇ ਜਿਹੇ ਇਲਾਜ ਹਨ। ਇੱਕ ਹੋਰ ਬੜੀ ਭੈੜੀ ਖਾਂਸੀ ਹੁੰਦੀ ਹੈ, ਉਹ ਆਮ ਤੌਰ ਤੇ ਬੱਚਿਆਂ ਨੂੰ 1 ਤੋਂ 5 ਸਾਲ ਦੀ ਉਮਰ ਵਿੱਚ ਜਾਂ ਵੱਧ ਤੋਂ ਵੱਧ 12 ਸਾਲ ਦੀ ਉਮਰ ਤੱਕ ਹੋ ਸਕਦੀ ਹੈ, ਜਾਂ ਬਜ਼ੁਰਗਾਂ ਨੂੰ ਹੋ ਜਾਂਦੀ ਹੈ। ਉਸ ਨੂੰ ਅਸੀਂ ਆਖਦੇ ਹਾਂ ਕਾਲੀ ਖਾਂਸੀ, ਵੂਪਿੰਗ ਕਫ। 1 ਗ੍ਰਾਮ ਫਟਕੜੀ ਫੁੱਲ ਕਰਕੇ ਤਵੇ ਉੱਪਰ ਕੱਚੀ ਫਟਕੜੀ ਨੂੰ ਰੱਖ ਕੇ ਗਰਮ ਕਰੋਗੇ ਤੇ ਹੌਲੀ ਹੌਲੀ ਉਸ ਦਾ ਪਾਣੀ ਸੁੱਕੇਗਾ। ਫਿਰ ਉਲਟਾ ਦਿਓ, ਉਹ ਪਤਾਸੇ ਵਾਂਗ ਬਣ ਜਾਏਗੀ। ਜਦੋਂ ਉਸ ਦਾ ਪਾਣੀ ਪੂਰੀ ਤਰ੍ਹਾਂ ਖੁਸ਼ਕ ਹੋ ਜਾਏ, ਸੁੱਕ ਜਾਵੇ, ਉਸ ਵੇਲੇ ਉਸ ਨੂੰ ਪੀਸ ਲੈਣਾ ਹੈ। 1 ਗ੍ਰਾਮ ਉਹ ਪੀਸੀ ਹੋਈ ਫਟਕੜੀ ਫੁੱਲ ਕੀਤੀ ਹੋਈ ਤੇ 1 ਗ੍ਰਾਮ ਪੀਸੀ ਹੋਈ ਖੰਡ, ਇਸ ਨੂੰ ਮਿਲਾ ਲਓ। ਇਹਦੀਆਂ 2 ਗ੍ਰਾਮ ਦੀਆਂ 20 ਖੁਰਾਕਾਂ ਬਣਾ ਲਓ। ਦਿਨ ਵਿੱਚ 2 ਵਾਰੀ ਗਰਮ ਪਾਣੀ ਨਾਲ ਲੈਣੀ ਹੈ। 1 ਹਫ਼ਤੇ ਵਿੱਚ ਇਹ ਕਾਲੀ ਖਾਂਸੀ ਵੀ ਠੀਕ ਹੋ ਜਾਵੇਗੀ। ਜੇ ਬੱਚੇ ਦੀ ਸਿਹਤ ਫਰਜ਼ ਕਰੋ 12 ਸਾਲ ਦੇ ਕਰੀਬ ਹੈ, ਸਿਹਤ ਵਧੀਆ ਹੈ, ਬਜ਼ੁਰਗ ਦੀ ਸਿਹਤ ਠੀਕ ਹੈ, ਜਿਸ ਨੂੰ ਵੀ ਇਹ ਕਾਲੀ ਖਾਂਸੀ ਹੋਈ ਹੈ, ਤਾਂ ਤੁਸੀਂ ਖੁਰਾਕ ਵਧਾ ਵੀ ਸਕਦੇ ਹੋ। ਇਸ ਵਿੱਚ ਕੋਈ ਨੁਕਸਾਨ ਵਾਲੀ ਚੀਜ਼ ਨਹੀਂ, ਕੇਵਲ ਫੁੱਲ ਕੀਤੀ ਹੋਈ ਫਟਕੜੀ ਹੈ ਔਰ ਪੀਸੀ ਹੋਈ ਖੰਡ ਹੈ। ਇੱਕ ਹੋਰ ਇਲਾਜ ਮੈਂ ਦੱਸਦਾ ਹਾਂ, ਬੜਾ ਹੀ ਸੌਖਾ। ਹਰ ਘਰ ਵਿੱਚ ਦਹੀਂ ਹੁੰਦਾ ਹੈ। 2 ਚਮਚੇ ਦਹੀਂ ਦੇ ਲਓ, 1 ਚਮਚਾ ਪੀਸੀ ਖੰਡ ਮਿਲਾ ਦਿਓ ਤੇ ਅੱਧਾ ਚਮਚਾ ਪੀਸੀ ਹੋਈ ਕਾਲੀ ਮਿਰਚ। ਇਹ ਮਾਤਰਾ ਅੱਧੀ ਹੁੰਦੀ ਜਾਏਗੀ ਅੱਗੇ ਤੋਂ ਅੱਗੇ। ਦਹੀਂ 2 ਚਮਚੇ, ਪੀਸੀ ਹੋਈ ਖੰਡ 1 ਚਮਚਾ ਅਤੇ ਪੀਸੀ ਹੋਈ ਕਾਲੀ ਮਿਰਚ ਅੱਧਾ ਚਮਚਾ।
ਇਸ ਨੂੰ ਮਿਲਾ ਕੇ ਚੱਟੋ। ਬੱਚੇ ਹੋਣ, ਬਜ਼ੁਰਗ ਹੋਣ, ਕਿਸੇ ਦੀ ਵੀ ਕਾਲੀ ਖਾਂਸੀ ਹੈ, ਉਸ ਨੂੰ ਆਰਾਮ ਆਉਣਾ ਸ਼ੁਰੂ ਹੋ ਜਾਵੇਗਾ। ਇਹ ਬੜੀ ਭਿਅੰਕਰ ਹੈ। ਇਸ ਨਾਲ ਬ੍ਰੌਂਕੋਨਮੂਨੀਆ ਵੀ ਹੋ ਜਾਂਦਾ ਹੈ, ਕੰਨਾਂ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ। ਬੈਕਟੀਰੀਅਲ ਡਿਸੀਜ਼ ਹੈ, ਇਹ ਛੂਤ ਦੀ ਬਿਮਾਰੀ ਹੈ। ਅੰਦਰ ਸਾਹ ਖਿੱਚਦਿਆਂ ਆਵਾਜ਼ ਆਉਂਦੀ ਹੈ ਤੇ ਇਹ ਬੜੀ ਖਤਰਨਾਕ ਜਿਹੀ ਔਰ ਲੰਮਾ ਸਮਾਂ ਚੱਲਣ ਵਾਲੀ ਕਾਲੀ ਖਾਂਸੀ ਹੁੰਦੀ ਹੈ। ਪਰ ਬੜੇ ਸੌਖੇ ਇਲਾਜ ਮੈਂ ਆਪ ਜੀ ਨੂੰ ਦੱਸੇ ਹਨ ਕਿ 2 ਚਮਚੇ ਦਹੀਂ, 1 ਚਮਚਾ ਪੀਸੀ ਹੋਈ ਖੰਡ, ਅੱਧਾ ਚਮਚਾ ਪੀਸੀ ਹੋਈ ਕਾਲੀ ਮਿਰਚ, 3 ਚੀਜ਼ਾਂ ਮਿਲਾ ਕੇ ਚੱਟ ਲਓ। ਦਿਨ ਵਿੱਚ 3 ਕੁ ਵਾਰੀ ਚੱਟੋ। 2-4 ਦਿਨ ਵਿੱਚ ਤੁਹਾਡੀ ਕਾਲੀ ਖਾਂਸੀ ਨੂੰ ਆਰਾਮ ਆ ਜਾਵੇਗਾ। ਸੋ ਆਸ ਹੈ ਆਪ ਜੀ ਜ਼ਰੂਰ ਇਹਨਾਂ ਦੱਸੇ ਹੋਏ ਨੁਸਖਿਆਂ ਦਾ ਲਾਭ ਉਠਾਓਗੇ ਤੇ ਜਿੱਥੇ ਆਪ ਲਾਭ ਉਠਾਉਣਾ ਹੈ ਉੱਥੇ ਪਰਉਪਕਾਰ ਹੈ, ਕਿਸੇ ਦੂਜੇ ਦੀ ਸਿਹਤ ਠੀਕ ਰੱਖਣ ਵਿੱਚ ਮਦਦ ਕਰਨੀ। ਅਗਰ ਆਪ ਜੀ ਨੂੰ ਇਹ ਨੁਸਖੇ ਪਸੰਦ ਆਏ ਨੇ ਤਾਂ ਲਾਈਕ ਕਰਨਾ ਨਾ ਭੁੱਲਣਾ, ਕਮੈਂਟ ਦੇਣੇ ਹੋਣ ਵੈਲਕਮ ਹੈ। ਆਪ ਜੀ ਸਾਡੇ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਜੋ ਵੀ ਨੁਸਖਾ ਅਸੀਂ ਨਵਾਂ ਦੱਸੀਏ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ। ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਇਹ ਇੱਕ ਪਰਉਪਕਾਰ ਦਾ ਕੰਮ ਹੈ। ਅਸੀਂ ਮਜ਼ਾਕ ਸ਼ੇਅਰ ਕਰਦੇ ਹਾਂ, ਆਲਤੂ ਫਾਲਤੂ ਗੱਲਾਂ ਸ਼ੇਅਰ ਕਰਦੇ ਰਹਿੰਦੇ ਹਾਂ, ਪਰ ਜੇ ਕੰਮ ਦੀਆਂ ਗੱਲਾਂ ਸ਼ੇਅਰ ਕਰੀਏ, ਕਿਸੇ ਇੱਕ ਦਾ ਵੀ ਰੋਗ ਮਿਟ ਜਾਏ ਜਾਂ ਕੋਈ ਮਨੁੱਖ ਰੋਗ ਤੋਂ ਬਚ ਜਾਏ ਤਾਂ ਇਹ ਪਰਉਪਕਾਰ ਹੋਵੇਗਾ। ਪਰਮਾਤਮਾ ਦੇ ਦਰ ਤੇ ਵੀ ਪ੍ਰਵਾਨ ਚੜ੍ਹੇਗਾ ਤੇ ਲੋਕ ਭਲਾਈ ਦਾ ਕੰਮ ਵੀ ਹੋਵੇਗਾ। ਇਸ ਲਈ ਫਿਰ ਬੇਨਤੀ ਕਰਨੇ ਹਾਂ, ਆਪ ਜੀ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਥੈਂਕ ਯੂ।